बुरा भला कहने वालियां ते भटकी अफसाना खान। जद अफसाना खान ने अपने करवा चौथ दी पिक्स सोशल मीडिया दे अपनी ऑडियंस दे नाल सांझियां कीतियां ने तां लोकां ने उन्हां नूं बुरी तरह ट्रॉल करना शुरू कर दिता। लोकां द्वारा अफसाना खान नूं कहा गया कि किद्दां हस हस के अपने रिचुअल्स सैलीब्रेट कर रही है ते उधर इस नूं सिद्धू मूसेवाले दी डैथ दा कोई दुख नहीं। जिस तों बाद अफसाना खान भरे मन नाल लाइव आई अते उन्हां सारे ही लोकां नूं मूंह तोड़ जवाब दिता। अफसाना खान ने कहा कि उह सिद्धू मूसेवाले नाल उन्हां दी डैथ तों लैके उन्हां दे जिउंदे जी वी उन्हां दे नाल सी एंड जेकर उह 4 महीनियां बाद नॉर्मलाइज होण लगे है दुख तों बाहर आना उसने शुरू कर दिता है तां लोक उसनूं गलत कहण लग पए ने। अफसाना खान ने कहा कि हाले तां मैं हसना शुरू ही कीता सी, उस तों पहलां ही लोकां ने उसनूं गलत साबित कर दिता ते उस दे मन नूं काफ़ी ज़्यादा ठेस पहुँचाई है। अफसाना खान ने कहा कि उह सिद्धू मूसेवाले दे नाल दिल तों जुड़ी है ते दिल तों उन्हां दी रिस्पैक्ट करदी है। अफसाना खान ने कहा कि सिद्धू मूसेवाला उस दा भरा सी ते हमेशा उस दा भरा रहेगा, किसी दीआं गल्लां नाल उस नूं कोई फर्क नहीं पैंदा। नाल ही उसने कहा कि लोग किन्नी जल्दी बंदे नूं गलत जज कर लैंदे ने। ठीक इसे तरह ही सिद्धू मूसेवाला भी कहिंदा सी कि लोकां मूहरे सच्चा साबित होण लई मरना पैंदा ते उही सब अज अफसाना खान नाल हो रहा है। आओ ਜਿਹੜੇ ਕਹਿੰਦੇ ਆ ਫੇਮ ਭਾਲਦੇ ਆ, ਉਹ ਕਰਦੇ ਆ, ਵੋ ਕਰਦੇ ਆ, ਸਾਨੂੰ ਅਸੀਂ ਇਹਨਾਂ ਚੀਜ਼ਾਂ ਤੋਂ ਫੇਮ ਨਹੀਂ ਭਾਲਦੇ ਕਿਸੇ ਨੂੰ ਮਾਰ ਕੇ। ਉਹ ਮਾਰ ਕੇ ਅਸੀਂ ਕਿਹੜੀ ਖੁਸ਼ੀ ਭਾਲਦੇ ਹਾਂ ਬਈ? ਤੁਸੀਂ ਸਾਰੇ ਬੋਲਦੇ ਹੋ ਉਹ ਬੰਦਾ ਸੱਚਾ ਸੀ ਅਤੇ ਸੱਚੇ ਬੰਦੇ ਦੀ ਕਦਰ ਕਰਦਾ ਸੀ, ਤੁਸੀਂ ਬੋਲਣ ਵਾਲੇ ਕਮ ਸੇ ਕਮ ਇੰਨਾ ਤਾਂ ਸੋਚ ਲਓ ਵੀ ਬਾਈ ਅਫਸਾਨਾ ਦੇ ਨਾਲ ਕਿਉਂ ਸੀ। ਤੁਹਾਨੂੰ ਇਹ ਤਾਂ ਪਰੂਫ ਦੇਖਦੇ ਆ ਨਾ, ਹੋਰ ਤੁਹਾਨੂੰ ਪਰੂਫ ਕੀ ਦਿਖਾਵਾਂ ਕਿੱਦਾਂ ਦਾ ਪਿਆਰ ਸੀ ਉਹਨੂੰ। ਉਹ ਬੰਦਾ ਇੰਨਾ ਕੁ ਪਾਰਖੂ ਸੀਗਾ, ਇੰਨਾ ਕੁ ਪਰਖੂ ਸੀ ਨਾ ਕਿ ਬੰਦੇ ਉਹਨੂੰ ਪਤਾ ਸੀ ਕਿ ਕਿੱਦਾਂ ਦਾ ਕੋਈ ਬੰਦਾ ਹੈਗਾ। ਤਾਂ ਹੀ ਭੈਣ ਮੰਨਦਾ, ਕੋਈ ਕਿਸੇ ਨੂੰ ਭੈਣ ਨਹੀਂ ਮੰਨਦਾ। ਜੇ ਕੁੜੀ ਦੀ ਰੈਪੂਟੇਸ਼ਨ, ਕੁੜੀ ਅੱਛੀ ਹੋਵੇ, ਸਿਆਣੀ ਹੋਵੇ ਤਾਂ ਮੰਨਦਾ। ਉਹਦਾ ਦੁਨੀਆ 'ਤੇ ਨਾਮ ਆ, ਉਹਦਾ ਵਰਲਡ 'ਚ ਨਾਮ ਆ। ਉਹਨੂੰ ਨਹੀਂ ਪਤਾ ਸੀ ਕਿ ਮੈਂ ਕਿਹਨੂੰ ਭੈਣ ਬਣਾ ਰਿਹਾ। ਉਹਨਾਂ ਨੂੰ ਸਭ ਪਤਾ ਸੀ ਬਾਈ ਨੂੰ, ਮੈਨੂੰ ਦੱਸਣ ਦੀ ਲੋੜ ਨਹੀਂ। ਅਤੇ ਨਾ ਕੋਈ ਜਦੋਂ ਕੋਈ ਦੁਨੀਆ ਤੋਂ ਚਲਾ ਜਾਂਦਾ ਨਾ, ਇਹ ਦੋਗਲੇ ਜਿਹੜੇ ਲੋਕ ਬੈਠੇ ਆ ਕਿਸੇ ਦੇ ਸਿੱਖੇ ਸਿਖਾਏ, ਉਹ ਬੋਲਦੇ ਨਾ ਕਿ ਫੇਮ ਭਾਲਦੀ ਆ, ਰੋਟੀਆਂ ਸੇਕਦੀ ਆ, ਰੋਟੀ ਖਾ ਕੇ ਸਾਰੇ ਸੌਂਦੇ ਆ ਵੀਰੇ, ਠੀਕ ਹੈ। ਕੋਈ ਮਰਿਆ ਮਗਰੋਂ ਰੋਟੀਆਂ ਨਹੀਂ ਭਾਲਦਾ ਅਤੇ ਨਾ ਕੋਈ ਰੋਟੀਆਂ ਸੇਕਦਾ। ਉਹ ਜਿਹੜੇ ਤੁਸੀਂ ਕੰਮ ਕਰਦੇ ਹੋਵੋਗੇ ਉਹੀ ਕਰਦੇ ਹੋਵੋਗੇ, ਮੈਂ ਨਹੀਂ ਕਰਦੀ। ਆਪਦੀ ਮਿਹਨਤ ਦੀ ਰੋਟੀ ਖਾਧੀ ਆ ਅਤੇ ਪੂਰੇ ਪਰਿਵਾਰ ਨੂੰ ਖਵਾਉਂਦੇ ਆ ਰਹੇ ਹਾਂ। ਇਹ ਬੋਲਣਾ ਬੰਦ ਕਰੋ ਕਿਉਂਕਿ ਸਾਨੂੰ ਠੇਸ ਪਹੁੰਚਦੀ ਆ। ਜਿਹਨੇ ਦਿਲੋਂ ਕੀਤਾ ਹੋਵੇ ਨਾ ਉਹਦਾ ਹੀ ਦਿਲ ਰੋਂਦਾ। ਅਤੇ ਮੈਂ 4 ਮਹੀਨਿਆਂ ਬਾਅਦ ਲਾਈਵ ਆਉਣ ਲੱਗੀ ਹਾਂ, ਲਾਈਵ ਅਪਡੇਟ ਪਾਉਣ ਲੱਗੀ ਹਾਂ। ਉਹਨਾਂ ਚੀਜ਼ਾਂ ਦਾ ਮਜ਼ਾਕ ਨਾ ਬਣਾਓ। ਸਪੈਸ਼ਲੀ ਮੇਰੇ ਸਤਿਕਾਰਯੋਗ ਮੀਡੀਆ ਨੂੰ ਮੇਰੀ ਬੇਨਤੀ ਹੈ ਕਿ ਅਸੀਂ ਤੁਹਾਡੇ ਕਾਰਨ ਆ ਅਤੇ ਤੁਸੀਂ ਆ ਝੂਠੀਆਂ ਅਫਵਾਹਾਂ, ਇਹਦਾ ਅਫਸਾਨਾ ਦਾ ਲਿੰਕ ਇਹਦੇ ਨਾਲ ਸੀ, ਗੈਂਗਸਟਰਾਂ ਨਾਲ ਸੀ, ਇਹਦੇ ਨਾਲ ਸੀ, ਉਹਦੇ ਨਾਲ ਸੀ, ਇਹਨੇ ਆਹ ਕੰਮ ਕਿਉਂ ਕਰ ਲਿਆ, ਹੁਣ ਇਹਨੇ ਆਹ ਕਿਉਂ ਕਰ ਲਿਆ, ਉਹ ਕਿਉਂ ਕਰ ਲਿਆ। 4 ਮਹੀਨਿਆਂ ਬਾਅਦ ਜੇ ਮੈਂ ਬੰਦਾ ਦੁੱਖ ਤੋਂ ਹੌਲੀ ਹੌਲੀ ਨਿਕਲਦਾ ਹੀ ਹੈ, ਜੇ ਸੈੱਟ ਹੋਣ ਲੱਗ ਗਈ, ਜੇ ਖੁਸ਼ ਹੋਣ ਲੱਗ ਗਈ ਤਾਂ ਕੀ ਹੋ ਗਿਆ।